ਪੰਜਾਬ ਵਿੱਚ ਸਰਕਾਰ ਵੱਲੋਂ ਵੱਖ ਵੱਖ ਵਸਤਾਂ 'ਤੇ ਲਗਾਏ ਗਏ ਗਊ ਸੈਂਸ ਤੋਂ ਬਾਅਦ ਵੀ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਨਾ ਕਰਨਾ ਅਤੇ ਅਵਾਰਾ ਪਸ਼ੂਆਂ ਵੱਲੋਂ ਕਿਸਾਨਾਂ ਦੀਆਂ ਫਸਲਾਂ 'ਤੇ ਵੱਡੇ ਪੱਧਰ 'ਤੇ ਉਜਾੜਾ ਕੀਤੇ ਜਾਣ ਦਾ ਵਿਰੋਧ ਵਿੱਚ ਅੱਜ BKU ਲੱਖੋਵਾਲ ਵੱਲੋਂ ਫਰੀਦਕੋਟ ਜ਼ਿਲ੍ਹਾ ਪੱਧਰੀ ਧਰਨਾ ਦਿੱਤਾ ਗਿਆ ਅਤੇ ਅਵਾਰਾ ਪਸ਼ੂ ਪ੍ਰਸ਼ਾਸਨ ਹਵਾਲੇ ਕੀਤੇ ਗਏ। ਇਸ ਧਰਨੇ ਵਿੱਚ ਪਹੁੰਚੇ BKU ਲੱਖੋਵਾਲ ਦੇ ਪ੍ਰਧਾਨ ਅਜਮੇਰ ਸਿੰਘ ਲੱਖੋਵਾਲ ਨੇ ਜਿੱਥੇ ਅਵਾਰਾ ਪਸ਼ੂਆਂ ਦੀ ਸਮੱਸਿਆ ਬਾਰੇ ਬੋਲਦਿਆਂ ਸਰਕਾਰ ਨੂੰ ਗਊ ਸੈਂਸ ਲੈ ਕੇ ਵੀ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਨਾ ਕਰਨ 'ਤੇ ਘੇਰਿਆ, ਉੱਥੇ ਹੀ ਉਹਨਾਂ ਕਿਸਾਨਾਂ ਵੱਲੋਂ ਲਿਆਂਦੇ ਅਵਾਰਾ ਪਸ਼ੂ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਦੇ ਹਵਾਲੇ ਕੀਤੇ ਅਤੇ ਇੱਕ ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਅਵਾਰਾ ਪਸ਼ੂਆਂ ਦੀ ਸਮੱਸਿਆ ਨਾਲ ਜਲਦ ਨਜਿੱਠਿਆ ਜਾਵੇ ਅਤੇ ਕਿਸਾਨਾਂ ਨੂੰ ਅਵਾਰਾ ਪਸ਼ੂਆਂ ਦੇ ਕਹਿਰ ਤੋਂ ਬਚਾਇਆ ਜਾਵੇ। ਅਵਾਰਾ ਪਸ਼ੂਆਂ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ। ਪੰਜਾਬ ਜਾਂ 100-100 ਦਾ ਝੁੰਡ ਫਿਰਦਾ ਅਤੇ ਜਿਹਦੇ ਖੇਤ 'ਚ ਵੜ ਜਾਂਦਾ ਉਹਦਾ ਉਜਾੜਾ ਕਰਕੇ ਖਤਮ ਕਰ ਦਿੰਦਾ ਅਤੇ ਉਹ ਕਿਸਾਨ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ, ਉਹਨੂੰ ਫਿਰ ਜਾਂ ਪੈਸੇ ਨਾ ਮਿਲੇ ਤਾਂ ਉਹਨੂੰ ਸੁਇਸਾਈਡ ਕਰਨਾ ਪੈਂਦਾ। ਇੱਥੇ ਹੀ ਗੱਲ ਨਹੀਂ, ਸੜਕਾਂ 'ਤੇ ਇੰਨੇ ਐਕਸੀਡੈਂਟ ਇਹਨਾਂ ਕਰਕੇ ਹੋ ਰਹੇ ਆ, ਰੋਜ਼ ਚੈਨਲਾਂ ਰਾਹੀਂ ਅਖਬਾਰਾਂ ਰਾਹੀਂ ਪੜ੍ਹਦੇ ਹਾਂ ਵੀ ਮੂਹਰੇ ਪਸ਼ੂ ਆ ਗਿਆ ਜੀ, ਐਕਸੀਡੈਂਟ ਹੋ ਗਿਆ। ਇਸੇ ਤਰ੍ਹਾਂ ਇੱਕ ਕਿਸਾਨ ਨੇ ਸਾਡਾ ਜ਼ਿਲ੍ਹਾ ਲੁਧਿਆਣੇ ਦਾ ਪ੍ਰਧਾਨ ਦੇ ਉਹਦੇ ਖੇਤ 'ਚ ਟੱਕਰ ਮਾਰ ਕੇ ਮਾਰਤਾ। ਇਵੇਂ ਜਿਵੇਂ ਇੱਥੇ ਡੰਗਰਾਂ ਦਾ ਉਵੇਂ ਕੁੱਤਿਆਂ ਦਾ ਹਾਲ ਹੈ ਜੀ, ਕੋਈ ਘਰੋਂ ਬਾਹਰ ਨਹੀਂ ਨਿਕਲ ਸਕਦਾ ਪਿੰਡਾਂ 'ਚ। ਅਤੇ ਨਾਲੇ ਆਹ ਸਾਡੇ 'ਤੇ ਇਹਨਾਂ ਨੇ ਕੇਸ ਆ, ਤੁਸੀਂ ਪੋਲਿਊਸ਼ਨ ਪੈਦਾ ਕਰਦੇ ਹੋ ਜੀ। ਪੋਲਿਊਸ਼ਨ ਤਾਂ ਪਹਿਲਾਂ ਸਾਡੇ ਘਰ ਜਾਂਦੀ ਹੈ, ਜਾ ਕੇ ਲਾਉਂਦੇ ਹਾਂ, ਦਿੱਲੀ ਥੋੜ੍ਹਾ ਜਾ ਵੜਦੀ ਹੈ ਪੋਲਿਊਸ਼ਨ। ਅਤੇ ਇਹਨਾਂ ਨੇ ਗ੍ਰੀਨ ਟ੍ਰਿਬਿਊਨਲ ਦੀਆਂ ਗੱਲਾਂ ਨਹੀਂ ਮੰਨੀਆਂ ਅਤੇ ਸਾਡੇ 'ਤੇ ਕੇਸ ਬਣਾ ਦਿੱਤੇ। ਉਹ ਵੀ ਸਾਡੀ ਮੰਗ ਆ ਵੀ ਸਾਰੇ ਜਿੰਨੇ ਕੇਸ ਬਣੇ ਆ ਵਿਡਿਆ ਕਰੋ, ਕਿਸੇ ਕੋਈ ਅਸੀਂ ਜੁਰਮਾਨਾ ਨਹੀਂ ਦੇਵਾਂਗੇ, ਕਿਸੇ ਨੂੰ ਜੇਲ੍ਹ ਨਹੀਂ ਕੱਟਣ ਦੇਵਾਂਗੇ। ਜੇ ਕਿਸੇ ਨੂੰ ਫੜ ਕੇ ਜੇਲ੍ਹ ਦੇਣਗੇ ਉੱਥੋਂ ਹੀ ਅਸੀਂ ਮੋਰਚਾ ਸ਼ੁਰੂ ਕਰ ਦਾਂਗੇ। ਇਸ ਮੌਕੇ ਮੰਗ ਪੱਤਰ ਲੈਣ ਪਹੁੰਚੇ ਵਧੀਕ ਡਿਪਟੀ ਕਮਿਸ਼ਨਰ ਗੁਰਜੀਤ ਸਿੰਘ ਨੇ ਕਿਹਾ ਕਿ ਕਿਸਾਨਾਂ ਵੱਲੋਂ ਉਹਨਾਂ ਨੂੰ ਅਵਾਰਾ ਪਸ਼ੂਆਂ ਦੀ ਸਮੱਸਿਆ ਨੂੰ ਲੈ ਕੇ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਜਿਸ ਨੂੰ ਉਹ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਵੀ ਦੇ ਦੇਣਗੇ। ਇਹਨਾਂ ਨੇ ਜਿਹੜਾ ਅਵਾਰਾ ਪਸ਼ੂ ਨੇ ਜਿਹੜੇ ਇਹਨਾਂ ਦੀ ਫਸਲਾਂ ਬਰਬਾਦ ਕਰਦੇ ਨੇ, ਉਹਨਾਂ ਬਾਰੇ ਸਾਡੇ ਧਿਆਨ ਵਿੱਚ ਲਿਆਂਦੀ ਗੱਲ, ਅਸੀਂ ਪ੍ਰਸ਼ਾਸਨ ਪਹਿਲਾਂ ਹੀ ਜਾਣਦਾ, ਸਰਕਾਰੀ ਗਊਸ਼ਾਲਾ ਵੀ ਬਣਾਈ ਹੋਈ ਹੈ, ਅਸੀਂ ਉਹ ਐਕਸਟੈਂਡ ਕਰ ਰਹੇ ਹਾਂ ਅਜੇ। ਉਸ ਤੋਂ ਬਾਅਦ ਉੱਥੇ ਵਾਧੂ ਹੋਰ ਪਸ਼ੂ ਜਿਹੜੇ ਨੇ ਉਹ 25 ਏਕੜ ਦੇ ਵਿੱਚ ਸਾਡੇ ਕੋਲ ਗਊਸ਼ਾਲਾ ਹੈਗੀ ਆ, ਔਰ ਜਦੋਂ ਇੱਕ ਹੋਰ ਸ਼ੈੱਡ ਬਣ ਗਿਆ ਤਾਂ ਸਾਰੇ ਪਸ਼ੂ ਜਿਹੜੇ ਨੇ ਉੱਥੇ ਐਡਜਸਟ ਕਰਿਆ ਕਰਾਂਗੇ। ਇਹਨਾਂ ਨੂੰ ਅਸੀਂ ਭਰੋਸਾ ਦਵਾਇਆ, ਉਹ ਗ੍ਰਾਂਟ ਵਗੈਰਾ ਅਸੀਂ ਮੰਗੀ ਹੈ, ਜਦੋਂ ਵੱਧ ਗਈ ਤਾਂ ਸਾਰੇ ਪਸ਼ੂ ਰਜਿਸਟਰ ਹੋਣਗੇ। ਫਰੀਦਕੋਟ ਤੋਂ ਜਗਤਾਰ ਦੋਸਾਂਝ, ਜੀਵੇ ਪੰਜਾਬ TV।